हेलो, हाँ जी, सत श्री अकाल जी। हाँ जी, कई भीर दे थोड़े मैसेज आए भी तुसीं जॉब कैड़ी करते हैं। आपां जी फार्म च काम आई, अपना फार्म च तकरीबन पिछले 2-3 महीने तो आपां फार्म च हाँ। पहला फैक्ट्री च काम हुंदा सीगा ते हुण वायरस करके थोड़ा जी फैक्ट्रियां च काम घट गया ते हुण अपना जी फार्म च काम आ। तो पुछ रहे थे वीर भी कित्थों तो हाँ तुसीं, भी इंडिया तो? इंडिया आपां जी रोपड़, आपां जी पंजाब तो हाँ, भी आपां जी मरंडे शहर आपां नूं पैंदा जी खास। तो हुण आपां जी अज सोचा भी चलो थानू फार्म दिखाउंदे आ गाइयां दा। तो आ देखो जी भी किदां सारा सिस्टम आ, उरे भी किदां काम हुंदा फार्म च। तो यह जिहड़े फार्म च जी आपां मैं लग्गिया होया ना इत्थे, तो यह फार्म 40 साल पुराना फार्म है। यह भी 40 साल हो गए फार्म नूं, थानू सारा ही हुण घुमाउंदे आ, फार्म थानू दिखाउंदे आ भी इत्थे जिथे गायां दी चवाई हुंदी आ उह चवाई किदां हुंदी आ। ओह ही मैं फिर उदों दा जदों कम करदे ते उदों नहीं, फिर वो पार्ट जे बना हुए वीडियो दे, मैं बाद चो बनाए सीगे पार्ट, वो मैं बिच वीडियो दे ऐड कर दूंगा। तो आपां हुण थानू सिस्टम दिखाउंदे आ सारा। तो इत्थे जिहड़ा ही वीडियो लंबी हो जाणी फिर 2 पार्टां च बना दांगे, भी वह जिहड़ा दूजा ही संदा वगैरह ट्रैक्टर वगैरह वह भी आपां ही थानू अगले पार्ट च पा दांगे। इह पार्ट च आपां ही थानू फार्म दिखाउंदे आ। तो हाँ जी, कई भीर सैलरी पुछते सीगे भी सैलरी किन्नी हुंदी आ, भी उरे जिहड़ी फार्म वर्कर जां अपनी आम सैलरी। तो जिहड़ी आम फैक्ट्रियां तनखाह हुंदी आ जी उह 1400-1500 यूरो रख के चलो। तो जिहड़ी फार्म दी हुंदी आ, जे फार्म च पुराने वर्कर आ जिहड़े भी पुराना बंदा तां उहदी तनखाह ही 2000 तों उपरे हुंदी आ ज़्यादातर। तो जिहड़े नवें आ भी उहनां दी भी रख के चलो जी तुसीं 1700-1800 थाई चले जांदी आ जी यूरो थाई। तो बाकी डिपेंड करदा जी थोड़े मालक ते भी किदां दा मालक आ, भी थोड़ा भी किहड़े हिसाब नाल थानू पे करदा। आह देखो जी, आह हैगा जी जिथे दुध इकट्ठा हुंदा भी दुध उरे स्टोर किया जाता है, भी बड़ा चिल्लर कहिंदे आ जिहनूं आपां। इत्थे सारा दुध स्टोर किया जाता जी गायां दा। तो सब तो पहलां ही आके इह आ फिल्टर बदलदे आ, जिहड़ा जी आ फिल्टर असीं सब तो शुरू करन तो पहलां कम इह फिल्टर बदलीदा। तो आह इदां दा फिल्टर हुंदा जी इह, आह देखो जी। तो उस तो बाद फिर ये दुध फिर भी साफ होके भी सफाई होके जाती है दुध की, भी बहुत ज़्यादा सफाई आ जिहड़ा उरे दा फार्म का दुध आ, एक गाह मार्केट च जाता। तो आ हैगा जी मुंजी तोरा कहिंदे आ जिहनूं टालियां च, जिथे गायां की चवाई की जाती आ। तो ये मैं थोड़ा हुण वीडियो ते क्लिप पाउंदा बिच, भी देखो तुसीं गायां किद्दां आउंदियां ते किवें आके एंटर हुंदियां, तुसीं छोटा जिहा क्लिप देखो फिर आपां जी थोनूं गाहां दिखाउंदे आ फिर वीडियो। हाँ जी, गायों की एंट्री होए तो बाद भी एक सैड 10-10 गायें खड़ी हैं, भी दूजे सैड भी 10 हाँ तो यह सैड भी 10 हाँ। तो आ देखो तुम जी येलो लाइट आ वह बल रही है, हूँ यदा गायें का दुध घट चुके उत्ते पर मशीन अपने आप छुट जाती है। तो तुम देखते दे होने भी गायों के बैक साइड एक पैप लगी हुई है थले लत्तां कोल, तो उपर जी मशीन आई वो उपर चादर पिछे लगी हुई है, भी ये ज़्यादातर फार्मा च हों नहीं है इदा, भी ये चीज़ भी बहुत वधिया भी ये सेफ्टी आ, भी वो ही गाय लत्त नहीं मार सकती जदों आप मशीन लाने लगते हैं। तो इस तो बाद आ देखो पखा किड्डा, तो हुण दिखाउंदे आ जी थानू गायों का। तो आ भी सिस्टम देखो जी, जदों इत्थे गायें एंटर हुंदियां इत्थे आ थले ही ऑटोमैटिक जद वो गोबर कर दियां जी गोहा कर दियां तां जी पानी मार के जदे हुण आ सफाई कर दिंदे आ इदां, भी बिल्कुल वह पानी ना थले चले जांदा सारा गोहा, फिर बाद उन्होंने प्रैशर ना खिंच देंगे जी उरे, वह भी थोनू सारा सिस्टम दिखावे जी। आ देखो जी पखे चल रहे हैं, तो उरे थोड़ी जी आवाज़ की प्रॉब्लम आऊगी भी मेरी आवाज़ आ जिहड़ी थोड़ी क्लीयर नहीं आऊगी, उरे पखियां की आवाज़ आऊगी। तो आ देखो जी ये पोशन बनाए हुए हैं उरे गायों के, भी पोशनों के हिसाब नाल भी जिहड़ियां पैलड हुई जिहड़ियां सूने वालियां वो बखरियां भी इदा बनाई हुई हैं पोशन च। हुण देखो जी चवाई करन तो बाद हुण आराम नाल बैठी हैं। तो इन्हां दी आपां गल करिए भी एक गाय दी जी एक टाइम जिहड़ा इह दुध दिंदियां तां जी जिहड़ी वध तों वध भी वह 22-23 लीटर एक गाय भी दुध दे दिंदी आ, भी जिहड़ी चंगी भी जिहदी चंगी नस्ल जिवें आपां कह सकदे आं भी जिहड़ी वध तों वध गाय दुध देने वाली आ जी वह 22-23 लीटर दुध दे दिंदी आ। जिहड़ियां आम आ भी जिहड़ियां नॉर्मल आ तां जी वह 14-15 लीटर एक टाइम का दुध दे जांदियां गायां। तो आ देखो तो आ जिहड़ा सैलड आ थानू वह भी दिखावांगे जिहड़ा इन्होंने हुण आ
ਪਾਇਆ ਹੋਇਆ ਸੀਗਾ ਜੀ ਅਚਾਰ, ਕਹਿੰਦੇ ਹਾਂ ਜੀ ਆਪਾਂ ਵੀ ਇਹ ਅਚਾਰ ਉੱਧਰ ਬਣਾਇਆ ਹੋਇਆ ਮੱਕੀ ਦਾ। ਇਹ ਮੱਕੀ ਵਿੱਚ ਸਣੇ ਹੀ ਸਾਰਾ ਕੁਤਰ ਦਿੰਦੇ ਹਾਂ ਉਹਨੂੰ ਜਦੋਂ ਅਚਾਰ ਪਾਉਂਦੇ ਹਾਂ, ਵੀ ਐਂ ਨਹੀਂ ਹੈਗਾ ਵੀ ਛੱਲੀ ਤੋਂ ਬਗੈਰ ਹੁੰਦਾ। ਆਹ ਦੇਖੋ ਜੀ ਕਿੱਦਾਂ ਦੇਖਦੀ ਹੈ। ਅਤੇ ਹੁਣ ਆਪਾਂ ਜੀ ਚੱਲਦੇ ਹਾਂ ਉੱਧਰ ਨੂੰ ਵੀ ਜਿਹਨਾਂ ਦੀ ਇਹਨਾਂ ਦੀਆਂ ਛੋਟੀਆਂ ਪੱਛੀਆਂ ਕਹਿੰਦੇ ਹਾਂ ਜੀ ਆਪਾਂ, ਵੀ ਛੋਟੇ ਬੱਚੇ ਆ ਤੁਹਾਨੂੰ ਉਹ ਦਿਖਾਉਂਦੇ ਹਾਂ ਵੀ ਉਹਨਾਂ ਨੂੰ ਕਿੱਦਾਂ ਇਹ ਰੱਖਦੇ ਆ, ਵੀ ਕਿੱਦਾਂ ਉਹਨਾਂ ਨੂੰ ਪਾਲਿਆ ਜਾਂਦਾ। ਉਹ ਉੱਧਰ ਇਹਨਾਂ ਦਾ ਜੀ ਉਹ ਬੱਚਿਆਂ ਦਾ ਪੋਸ਼ਣ ਆ ਜਿਹੜਾ, ਉਹ ਪੋਸ਼ਣ ਵੱਖਰਾ ਬਣਾਇਆ ਹੋਇਆ ਇਹਨਾਂ ਨੇ। ਅਤੇ ਆਹ ਦੇਖੋ ਜੀ ਬੜੀ ਵਧੀਆ ਤਕਨੀਕ ਆ, ਇੱਦਾਂ ਹੀ ਗਾਇਂ ਵੀ ਕੱਖ ਵੀ ਨਾ ਆਪਣੀ ਗਰਦਨ ਜਿਵੇਂ ਵਿੱਚ ਆਪਾਂ ਨੇ ਟੀਕਾ ਵਗੈਰਾ ਲਾਉਣਾ ਤਾਂ ਉਹਨੂੰ ਗਰਦਨ ਇੱਦਾਂ ਪਾ ਲੈਣੀ, ਅਤੇ ਉਸ ਤੋਂ ਬਾਅਦ ਜਦੋਂ ਗਾਇਂ ਨੂੰ ਬਾਹਰ ਕੱਢਣਾ ਤਾਂ ਇੱਦਾਂ ਬਾਹਰ ਕੱਢ ਦੇਣੀ। ਇਹ ਸਿਸਟਮ ਕਾਫੀ ਜ਼ਿਆਦਾ, ਆਹ ਫੁਵਾਰੇ ਆ ਜੀ, ਫੁਵਾਰੇ ਹੁਣ ਚੱਲ ਨਹੀਂ ਰਹੇ ਨਾ, ਸਵੇਰ ਦਾ ਟਾਈਮ ਆ। ਅਸੀਂ ਜਦੋਂ ਪਹਿਲਾਂ ਸ਼ੁਰੂ ਚਵਾਈ ਕਰਦੇ ਹਾਂ ਜੀ ਤਾਂ ਇਹਨਾਂ ਨੂੰ ਇਹ ਚਾਹੁੰਦੇ ਹਾਂ ਵੀ ਇੱਥੇ ਤੋਂ ਸ਼ੁਰੂ ਕੀਤੀ ਜਾਂਦੀ ਹੈ ਚਵਾਈ, ਅਤੇ ਬਾਅਦ 'ਚੋਂ ਫਿਰ ਉਹਨਾਂ ਦਾ ਨੰਬਰ ਆਉਂਦਾ ਜਿਹੜੀ ਆਪਾਂ ਨੇ ਤੁਹਾਨੂੰ ਉੱਧਰ ਦਿਖਾਈਆਂ। ਅਤੇ ਆਹ ਪੱਖੇ ਆ ਜਿਹੜੇ, ਇਹ ਆਟੋਮੈਟਿਕ ਪੱਖੇ ਆ ਜੀ, ਆਪਣੇ ਆਪ ਚੱਲ ਪੈਂਦੇ ਆ ਅਤੇ ਆਪਣੇ ਆਪ ਰੁਕ ਜਾਂਦੇ ਆ, ਵੀ ਟਾਈਮਿੰਗ ਲਾਈ ਹੋਈ ਇਹਨਾਂ ਦੀ ਪੱਖਿਆਂ ਦੀ। ਆਹ ਦੇਖੋ ਜੀ ਪੱਖੇ ਚੱਲ ਪਏ ਹੁਣ, ਕੋਈ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਇੱਦਾਂ ਹੀ ਵੀ ਉਹਨਾਂ ਦਾ ਖਾਣਾ ਦਾਣਾ ਇਹਦੇ 'ਚ ਹੁੰਦਾ, ਅਤੇ ਇੱਦਾਂ ਇਹਨਾਂ ਨੂੰ ਬੋਕਸਾਂ 'ਚ ਰੱਖਿਆ ਜਾਂਦਾ। ਦੇਖੋ ਜੀ ਕਿੰਨੇ ਪਿਆਰੇ ਆ, ਇਹ ਜਿਹੜੀ ਆਉਣ ਵਾਲੀ ਬਰੀਡ ਹੁੰਦੀ ਆ ਵੀ ਇਹ ਜਿਹੜੀ ਹੁਣ ਵੀ ਆਮ ਗਾਏ ਹੁੰਦੀ ਆ ਵੀ ਉਹਦੇ ਨਾਲੋਂ ਹੋਰ ਜ਼ਿਆਦਾ ਨਸਲ 'ਚ ਬਣ ਜਾਂਦੇ ਆ ਜੀ, ਇਹ ਵੀ ਕਾਫੀ ਜ਼ਿਆਦਾ ਪਿਓਰ ਨਸਲ ਆ ਇਹਨਾਂ ਦੀ। ਦੇਖੋ ਜੀ ਕਿੰਨੀ ਸਫਾਈ, ਇਹਨੇ ਦੁੱਧ ਡੋਲ ਲਿਆ। ਦੇਖੋ ਜੀ ਤੁਸੀਂ ਇੱਕ ਚੀਜ਼ ਦੇਖੀ ਹੋਣੀ ਆ ਵੀ ਇਹ ਜਿਹੜਾ ਇਹਨਾਂ ਦੇ ਜੀ ਕੰਨਾਂ ਦੇ ਟੈਗ ਨਹੀਂ ਲੱਗੇ ਹੋਏ, ਉਹ ਤੁਹਾਨੂੰ ਦਿਖਾਉਂਦੇ ਆ ਜੀ ਵੀ ਉਹ ਟੈਗ ਇੱਦਾਂ ਹੀ ਹੁੰਦਾ ਵੀ ਉਹ ਨੰਬਰ ਗਾਇਂ ਦਾ ਵੀ ਸਾਰਾ ਇਹਨਾਂ ਨੇ ਬਾਇਓਡਾਟਾ ਸਾਰਾ ਰਿਕਾਰਡ ਹੁੰਦਾ ਉਹਦਾ ਗਾਇਂ ਦਾ। ਆਹ ਦੇਖੋ ਜੀ ਜਿਹੜਾ ਇਹਦਾ ਗਾਇਂ ਦੇ ਆਪਦੇ ਦੋਵੇਂ ਪਾਸੇ ਟੈਗ ਆ ਇਹਦੇ, ਆਪਦੇ ਨੰਬਰ ਆ ਜੀ ਇਹਦਾ ਗਾਇਂ ਦਾ, ਵੀ ਇਹ ਸਾਰਾ ਵੀ ਇੱਕ ਤਰ੍ਹਾਂ ਕਹਿ ਦਿੰਦੇ ਆ ਵੀ ਇਹਨਾਂ ਦਾ ਬੀਮਾ ਵਗੈਰਾ ਵੀ ਸਾਰਾ ਰਿਕਾਰਡ ਹੁੰਦਾ ਵੀ ਇੱਦਾਂ ਇਹਨੂੰ ਵੇਚ ਵੀ ਨਹੀਂ ਸਕਦੇ। ਅਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੀ ਮੌਤ ਜਿਵੇਂ ਮਰ ਜਾਂਦੀਆਂ ਗਾਇਆਂ ਤਾਂ ਇਹਦਾ ਟੈਸਟ ਕਰੇ ਤੋਂ ਬਾਅਦ ਫਿਰ ਹੀ ਦੇਖਦੇ ਹਾਂ ਵੀ ਇਹਨੂੰ ਮੀਟ 'ਚ ਵੀ ਮੀਟ ਬਣਾਇਆ ਜਾਵੇ ਜੀ ਇਹਦਾ, ਵੀ ਵਿਕ ਸਕਦੀ ਆ ਇਹ। ਅਤੇ ਹੁਣ ਇਸ ਤੋਂ ਬਾਅਦ ਆਪਾਂ ਦੇਖਦੇ ਹਾਂ ਜੀ ਉੱਧਰ ਵੀ ਪੋਸ਼ਣ ਆ, ਇੱਕ ਉੱਧਰ ਫੁਵਾਰੇ ਚੱਲ ਰਹੇ ਆ ਜੀ, ਤੁਹਾਨੂੰ ਫੁਵਾਰੇ ਦਿਖਾਉਂਦੇ ਹਾਂ। ਆਹ ਦੇਖੋ ਜੀ ਫੁਵਾਰੇ ਚੱਲ ਰਹੇ ਆ ਆਪਣੇ ਆਪ ਆਟੋਮੈਟਿਕ। ਕਿਉਂਕਿ ਗਰਮੀ ਬਹੁਤ ਜ਼ਿਆਦਾ ਮੰਨਦੀ ਹੈ ਜਿਹੜੀਆਂ ਇਹ ਗਾਇਆਂ ਨਾ, ਵੀ ਗਰਮੀ ਬਹੁਤ ਜ਼ਿਆਦਾ ਸਵੇਰ ਨੂੰ ਵੀ ਹੌਂਕਦੀਆਂ ਹੁੰਦੀਆਂ। ਨਾਲੇ ਮੌਸਮ ਕੋਈ ਜ਼ਿਆਦਾ ਨਹੀਂ ਹੈਗਾ ਜੀ, ਜਿਵੇਂ ਉਰੇ ਗਰਮੀ ਤਕਰੀਬਨ 32-33 ਟੈਂਪਰੇਚਰ ਹੁੰਦਾ ਜਿਹੜਾ ਹੁੰਦਾ ਜੀ ਉਰੇ ਟੈਂਪਰੇਚਰ ਆਮ, ਤਾਂ ਵੀ ਬਹੁਤ ਜ਼ਿਆਦਾ ਗਰਮੀ ਮੰਨਦੀ ਹੈ। ਅਤੇ ਹੁਣ ਸਵੇਰ ਟਾਈਮ ਥੋੜ੍ਹਾ ਜਿਹਾ ਵੀ ਸ਼ਾਂਤੀ ਨਾਲ ਬੈਠੀ ਹੈ, ਦਿਨ 'ਚ ਬਹੁਤ ਵੀ ਹੌਂਕਦੀਆਂ ਹੁੰਦੀਆਂ ਗਾਇਆਂ। ਆਹ ਦੇਖੋ ਜੀ ਆਪਣੇ ਆਪ ਫੁਵਾਰੇ ਬੰਦ ਹੋ ਗਏ ਅਤੇ ਉਹ ਪੱਖੇ ਚੱਲ ਪਏ।
ਤੇ ਉਹ ਸਾਹਮਣੇ ਕੱਪ ਆਉਂਦਾ ਜੀ ਸਾਡਾ ਕੋਈ ਜਿਹੜੇ ਉੱਥੇ ਸੀਗੇ ਬੱਚੇ ਤਾਂ ਉੱਥੇ ਛੋਟੇ ਸੀਗੇ ਅਤੇ ਉਰੇ ਉਸ ਤੋਂ ਬਾਅਦ ਜਦੋਂ ਥੋੜ੍ਹੇ ਥੋੜ੍ਹੇ ਬੜੇ ਹੋਣ ਲੱਗਦੇ ਆ ਤਾਂ ਉਹਨਾਂ ਨੂੰ ਬੱਚਿਆਂ ਨੂੰ ਫਿਰ ਇੱਥੇ ਇਹਦੇ 'ਚ ਛੱਡ ਦਿੰਦੇ ਆ ਵੀ ਉੱਥੇ ਜਿਹੜੇ ਜ਼ਿਆਦਾ ਛੋਟੇ ਹੁੰਦੇ ਆ ਵੀ ਹਫ਼ਤੇ ਕੁ ਦੇ ਹੁੰਦੇ ਆ ਤਾਂ ਉਹਨਾਂ ਨੂੰ ਉੱਥੇ ਹੁੰਦੇ ਆ ਉਹ ਬੱਚੇ ਅਤੇ ਜਦੋਂ ਥੋੜ੍ਹੇ ਥੋੜ੍ਹੇ ਵੱਡੇ ਹੋਣ ਲੱਗ ਜਾਂਦੇ ਆ ਫਿਰ ਇੱਦਾਂ ਖੁੱਲ੍ਹੇ 'ਚ ਛੱਡ ਦਿੰਦੇ ਆ ਉਹਨਾਂ ਨੂੰ ਅਤੇ ਆਪਦੇ ਬੱਚਿਆਂ ਦੇ ਵੀ ਟੈਗ ਸਾਰਾ ਕੁਛ ਹੀ ਉੱਦਾਂ ਹੀ ਸਾਰਾ ਰਿਕਾਰਡ ਆਈ ਇਹਨਾਂ ਦਾ ਹੋ ਅਤੇ ਆਹ ਮਾਲਕ ਸੀਗਾ ਜੀ ਆਪਣਾ ਜਿਹੜਾ ਹੁਣ ਤੁਸੀਂ ਵੀਡੀਓ 'ਚ ਦੇਖਿਆ ਸੀਗਾ ਕਹਿ ਰਿਹਾ ਤਾਂ ਕਹਿੰਦਾ ਵੀ ਕਿਆ ਕਰ ਰਿਹਾ ਵਾਂ ਵੀ ਵੀਡੀਓ ਬਣਾ ਰਿਹਾ ਜੀ ਵੀ ਚੈਨਲ 'ਤੇ ਪਾਉਣੀ ਆਪਾਂ ਨੇ ਅਤੇ ਆਹ ਦੇਖੋ ਜੀ ਪੁਰਾਣੀ ਰੇਹੜੀ ਅਤੇ ਇੱਧਰ ਆ ਸਾਰਾ ਸੰਦਾ ਜੀ ਇੱਧਰ ਇਹ ਤੁਹਾਨੂੰ ਆਪਾਂ ਜੀ ਫੇਰ ਦੂਸਰੇ ਪਾਰਟ 'ਚ ਵੀਡੀਓ ਬਣਾਵਾਂਗੇ ਆਹ ਦੇਖੋ ਜੀ ਸਾਰੇ ਜਿਵੇਂ ਟਰੈਕਟਰ ਵਗੈਰਾ ਖੜ੍ਹੇ ਆ ਉਰੇ ਅਤੇ ਇਹਨਾਂ ਨੂੰ ਆਪਾਂ ਜੀ ਐਨ ਪੂਰੀ ਪਰਫੈਕਟ ਵੀਡੀਓ ਬਣਾਵਾਂਗੇ ਇਹਦੀ ਅਤੇ ਆਹ ਦੇਖੋ ਜੀ ਜਿਹੜੀਆਂ ਉਸ ਤੋਂ ਬਾਅਦ ਜਿਹੜੀਆਂ ਵੱਛੀਆਂ ਵੱਡੀਆਂ ਹੋ ਜਾਂਦੀਆਂ ਇਹ 60 ਵੱਛੀਆਂ ਇਹ ਵੀ ਜਿਹੜੀਆਂ ਸਭ ਤੋਂ ਛੋਟੀਆਂ ਤੀਆਂ ਜਿਹੜੀਆਂ ਹੁੰਦੀਆਂ ਜਿਵੇਂ ਜਿਹੜਾ ਨਿਊ ਬੋਰਨ ਬੇਬੀ ਹੁੰਦੇ ਆ ਤਾਂ ਹੀ ਉਹ ਉੱਥੇ ਤੁਹਾਨੂੰ ਸ਼ੁਰੂ 'ਚ ਦਿਖਾਏ ਤੇ ਅਤੇ ਉਸ ਤੋਂ ਬਾਅਦ ਜਦੋਂ ਬੱਚੇ ਵੱਡੇ ਹੋ ਜਾਂਦੇ ਆ ਫਿਰ ਆਹ ਉਰੇ ਉਹਨਾਂ ਨੂੰ ਖੁੱਲ੍ਹੇ ਛੱਡਿਆ ਜਾਂਦਾ ਅਤੇ ਉਸ ਤੋਂ ਬਾਅਦ ਜਦੋਂ ਹੋਰ ਵੱਡੇ ਹੋ ਜਾਂਦੇ ਆ ਫਿਰ ਉਹ ਆਹ ਜੀ ਵੱਛੀਆਂ ਦੇਖੋ ਜੀ ਅਤੇ ਆਹ ਦੇਖੋ ਜੀ ਹੁਣ ਉਹ ਸੈਲਡ ਆ ਗਿਆ ਜਿਹੜਾ ਅਚਾਰ ਕਹਿੰਦੇ ਆ ਵੀ ਅਚਾਰ ਪਾਉਣਾ ਉਹ ਅਚਾਰ ਉਹ ਸਾਹਮਣੇ ਪਾਇਆ ਹੋਇਆ ਜੀ ਵੀ ਸਾਰੀ ਮੱਕੀ ਨੂੰ ਕੁਤਰ ਕੇ ਪਹਿਲਾਂ ਅਤੇ ਦੋ ਤਰੀਕੇ ਨਾਲ ਇਹ ਵੀ ਪਾਇਆ ਜਾਂਦਾ ਜੀ ਗਾਇਆਂ ਨੂੰ ਅਤੇ ਆਹ ਵੀ ਦੇਖੋ ਜੀ ਸਾਹਮਣੇ ਹੁਣ ਤਕਰੀਬਨ ਇਹਨਾਂ ਨੂੰ 45 ਦਿਨ ਦੇ ਵਿੱਚ ਇਹ ਰੈਡੀ ਹੋ ਜਾਂਦਾ ਜੀ ਕਾਫੀ ਜ਼ਿਆਦਾ ਵੱਡਾ ਜੀ ਇਹ ਪਿੱਛੇ ਨੂੰ ਵੀ ਕਾਫੀ ਜ਼ਿਆਦਾ ਵੀ ਇਹ ਵਰਤੋਂ 'ਚ ਆ ਜਾਂਦਾ ਵੀ ਡਿਪੈਂਡ ਕਰਦਾ ਵੀ ਮੱਕੀ ਕਿੱਦਾਂ ਦੀ ਆ ਕਾਫੀ ਜ਼ਿਆਦਾ ਲੰਬੇ ਆ ਕਿਉਂਕਿ ਇਹ ਫਾਰਮ 'ਚ ਜਿਹੜੀਆਂ ਗਾਇਆਂ ਜੀ ਉਹ 350 ਗਾਏ ਆ ਫਾਰਮ 'ਚ ਅਤੇ ਇੱਥੇ ਸਾਰਾ ਹੀ ਗੋਬਰ ਇਕੱਠਾ ਹੁੰਦਾ ਆ ਕੇ ਅਤੇ ਉਸ ਤੋਂ ਬਾਅਦ ਇਹਨਾਂ ਨੂੰ ਪੈਪ ਨਾਲ ਭਰਿਆ ਜਾਂਦਾ ਗੋਬਰ ਨੂੰ ਅਤੇ ਵੀਡੀਓ ਲੰਬੀ ਹੋ ਜਾ ਰਹੀ ਆ ਜੀ ਲੰਬੀ ਕਾਫੀ ਜ਼ਿਆਦਾ ਹੁੰਦੀ ਆ ਅਤੇ ਅਗਲਾ ਪਾਰਟ ਹੋਊਗਾ ਜੀ ਜਿਹੜਾ ਆਪਾਂ ਜੀ ਉਹ ਦੂਸਰੇ ਚੈਨਲ 'ਤੇ ਪਾਵਾਂਗੇ ਜਿਹੜਾ ਦੂਜਾ ਚੈਨਲ ਆ ਕਿਉਂਕਿ ਇਹਦੇ 'ਚ ਫਿਰ ਖਬਰਾਂ ਦੇ ਨਾਲ ਨਾਲ ਫਿਰ ਬਲੌਗ ਵਗੈਰਾ ਜਿਹੜੇ ਹੁੰਦੇ ਆ ਜੀ ਉਹ ਇੱਦਾਂ ਫਿਰ ਕਈ ਵੀਰ ਕਹਿੰਦੇ ਆ ਵੀ ਤੁਸੀਂ ਖਬਰਾਂ ਹੀ ਪਾਏ ਕਰੋ ਜਿਹੜਾ ਦੂਜਾ ਚੈਨਲ ਆ ਜੀ ਉਹਨੂੰ ਸਬਸਕ੍ਰਾਈਬ ਕਰ ਲਿਓ ਅਤੇ ਉਹਦੇ ਵਿੱਚ ਆਪਾਂ ਜੀ ਦੂਸਰਾ ਪਾਰਟ ਪਾਵਾਂਗੇ ਇਹਦਾ ਵੀ ਜਿਹੜਾ ਸੰਦਾ ਵਗੈਰਾ ਅਤੇ ਕਮੈਂਟ ਕਰਕੇ ਦੱਸਿਓ ਜੀ ਵੀ ਵੀਡੀਓ ਕਿੱਦਾਂ ਲੱਗੀ ਵੀ ਹੁਣ ਹੋਇਆ ਤਾਂ ਆਪਾਂ ਜੀ ਤੁਹਾਨੂੰ ਵੀਡੀਓ ਵੀ ਅਪਲੋਡ ਕਰਕੇ ਦਿਖਾ ਦੇ ਕਰਾਂਗੇ ਅਤੇ ਆਹ ਦੇਖੋ ਜੀ ਆਹ ਸੈਲਡ ਜਿਹੜਾ ਜੀ ਤਿਆਰ ਹੋਇਆ ਹੋਇਆ ਚਾਰ ਕਹਿੰਦੇ ਆ ਜਿਹਨੂੰ ਆਹ ਤਿਆਰ ਆ ਉਹ ਉੱਧਰ ਢੱਕਿਆ ਹੋਇਆ ਸੀਗਾ ਅਤੇ ਲਓ ਜੀ ਆਪਾਂ ਨੇ ਤੁਹਾਨੂੰ ਸਾਰੇ ਫਾਰਮ ਦਾ ਹੁਣ ਗੇੜਾ ਲਵਾਤਾ ਸਾਰਾ ਫਾਰਮ ਘੁਮਾਤਾ ਇੱਕ ਉੱਧਰ ਰਹਿ ਗਿਆ ਜੀ ਸ਼ੈੱਡ ਉਹ ਵੀ ਤੁਹਾਨੂੰ ਸ਼ੈੱਡ ਦਿਖਾ ਦਿੰਦੇ ਹਾਂ ਉਹ ਇੱਥੇ ਤਾਂ ਜੀ ਆਪਾਂ ਨੇ ਰਾਈਟ ਹੋ ਜਾਣਾ ਸਿਰਫ ਉਹ ਸ਼ੈੱਡ ਰਹਿ ਗਿਆ ਕੋਈ ਆਹ ਸ਼ੈੱਡ ਆ ਆਹ ਟਰੈਕਟਰ ਆ ਜੀ ਪੁਰਾਣਾ ਕਾਫੀ ਜ਼ਿਆਦਾ ਪੁਰਾਣਾ ਜੀ ਇਹ ਫੀਅਟ ਵਾਲਿਆਂ ਦਾ ਆਹ ਦੂਜਾ ਵੀ ਖੜ੍ਹਾ ਜੀ ਉੱਧਰ
ਤੇ ਸ਼ੈੱਡ ਵੀ 40 ਸਾਲ ਪੁਰਾਣਾ ਸ਼ੈੱਡ ਆ ਇਹ ਤੇ ਜਿਹੜੇ ਉਧਰ ਸ਼ੈੱਡ ਆ ਯੋ ਵਾਲੇ ਉਧਰ ਪਰਲੇ ਪਾਸੇ ਤੋਂ ਜਾ ਇਹ ਜਿੱਥੇ ਚਵਾਈ ਕੀਤੀ ਜਾਂਦੀ ਆ ਇਹ ਸ਼ੈੱਡ ਨਵੇਂ ਸ਼ੈੱਡ ਆ ਇਹ ਤੇ ਇੱਥੇ ਇਹ ਵੀ ਜਿਵੇਂ ਉਦਾਂ ਹੀ ਜਿਹੜੀਆਂ ਗਾਇਆਂ ਜਿਵੇਂ ਸੂਣੇ ਵਾਲੀਆਂ ਉਹ ਗਾਇਆਂ ਜੀ ਉਰੇ ਉਹਨਾਂ ਨੂੰ ਰੱਖਿਆ ਹੋਇਆ ਆ ਦੇਖੋ ਜੀ ਫਾਰਮ 'ਚ ਬਿੱਲੀਆਂ ਵੀ ਬਹੁਤ ਆ 20-25 ਬਿੱਲੀਆਂ ਉਰੇ ਜਾਣ ਲੱਗ ਗਈਆਂ ਹੁਣ ਇੱਕ ਵੀਡੀਓ ਸੀਗੀ ਜਿਹੜੀ ਆਪਾਂ ਨੇ ਤੁਹਾਨੂੰ ਹੁਣ ਫਾਰਮ ਦਿਖਾਇਆ ਅਤੇ ਜੇ ਕੋਈ ਗਲਤੀ ਮਲਤੀ ਹੋ ਗਈ ਤਾਂ ਜੀ ਮਾਫ ਕਰਿਓ ਅਤੇ ਠੀਕ ਆ ਜੀ ਫਿਰ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਵੱਧ ਤੋਂ ਵੱਧ ਸ਼ੇਅਰ ਕਰਿਓ ਕਿ ਕਿਉਂਕਿ ਦਿਖਾਇਓ ਜੀ ਸਾਰਾ ਸਿਸਟਮ ਵੀ ਕਿੱਦਾਂ ਦਾ ਸਿਸਟਮ ਆਪਾਂ ਨੇ ਤੁਹਾਨੂੰ ਕੋਈ ਵੀਡੀਓ ਇਹਦੇ 'ਚ ਜ਼ਿਆਦਾ ਐਡੀਟਿੰਗ ਨਹੀਂ ਕੀਤੀ ਹੈਗੀ ਇੱਕ ਪਾਰਟ 'ਚ ਸਾਰੀ ਵੀਡੀਓ ਬਣਾਤੀ ਅਤੇ ਠੀਕ ਆ ਜੀ ਫਿਰ ਮਿਲਦੇ ਹਾਂ ਤੁਹਾਨੂੰ ਹੋਰ ਨੈਕਸਟ ਵੀਡੀਓ ਦੇ ਵਿੱਚ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਅਗਲਾ ਪਾਰਟ ਹੋਊਗਾ ਜੀ ਜਿਹੜਾ ਜੀ ਆਪਣੇ ਦੂਸਰੇ ਚੈਨਲ 'ਤੇ ਪਾਵਾਂਗੇ ਇਹਦਾ ਅਤੇ ਜਿਹੜੀ ਦੂਜੀ ਵੀਡੀਓ ਹੋਊਗੀ ਅਤੇ ਉਹਦਾ ਲਿੰਕ ਚੈਨਲ ਦਾ ਜੀ ਆਪਾਂ ਨੇ ਥੱਲੇ ਡਿਸਕ੍ਰਿਪਸ਼ਨ 'ਚ ਦਿੱਤਾ ਮੈਂ ਤੁਹਾਨੂੰ ਅਤੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਠੀਕ ਆ ਜੀ ਮਿਲਦੇ ਹਾਂ ਫਿਰ ਤੁਹਾਨੂੰ ਹੋਰ ਨੈਕਸਟ ਵੀਡੀਓ ਦੇ ਵਿੱਚ।